वाहिगुरु जी का खालसा, वाहिगुरु जी की फतेह। अज लाइव आन दे पिछे सब तो वड्डा मैसेज असीं ये देन जा रहे हैं कि कल 22 मार्च नूं पार्लियामेंट वास्ते किसानां ने जाना है। असीं पूरे पंजाब दे किसान, हरियाणे दे किसान, राजस्थान तो यूपी तो सारयां दा इस टाइम दे उत्ते इको एजेंडा है कि 3 बिल रद्द कराने और उन्हां बारे गल करनी। पिछले 7 महीने तो असी टिकरी बॉर्डर दे उत्ते, सिंगू बॉर्डर दे उत्ते, गाजीपुर बॉर्डर दे उत्ते, पलवल बॉर्डर दे उत्ते, साजापुर बॉर्डर दे उत्ते असी बैठे हाँ। और वो 7 महीने सौखे नहीं होंदे, उहदे विच मीं नेरी हर एक तरह का लाइक असी सर्दियां भी उत्थे बतीत कीतियां ने और बहुत सारे 500 तो उत्ते साडे किसान जिहड़े उत्ते शहीद हो गए, बहुत साढ़े किसान आगुआं दे उत्ते परचे हुए, साढ़े दे परचे हुए, सारे लोगों के उत्ते परचे हुए। इस टाइम के उत्ते ये जिहड़ी मूवमेंट है साडी किसानी मूवमेंट, इन्नी वड्डे लैवल दे उत्ते असी काम कर रहे हैं अपने पंजाब नूं बचाउण वास्ते, हरियाणा नूं बचाउण वास्ते, किसानी खेतर नूं बचाउण वास्ते एक गवर्नमेंट दे अगेंस्ट। सो उस टाइम दे उत्ते असी एक्सपैक्ट करदे हां कि साढ़े पॉलिटिशियंस जिन्हां नूं असी वोटां दे दे के संसद दे विच भेजिया होवे, भावें पार्लियामेंट दे विच किते भेजिया, साढ़े वास्ते साढ़े मुद्दे उठाउण वास्ते, गल करन वास्ते भेजिया। और बहुत ही शर्मनाक गल है कि जिहड़ी हुण असी देख रहे हैं कंटीन्यूसली पंजाब दे विच राइट नाउ जो एक मुद्दा बनिया होया है नवजोत सिंह सिद्धू जी का, मैनू ये नहीं समझ लग रही कि पंजाब दे लोकां नूं, पंजाब दे पिंडां दे सरपंचां नूं यह जी कि खुशी साबित हो रही है, यह जी कि भंगड़े वो पा रहे ने, खुशी मना रहे ने कि असी किसानी मोर्चा जित लिया। असी इतों रोज एक लाश भेजते हैं तुहाडे लोकी, इतने तुहानू शर्म आनी चाहिए, तुसी पिंडां दे विच पोलीटिकल प्रचार कर रहे हो, तुहानू तुहाडे सारयां वास्ते सब तो वड्डी पोलीटिकल जिहड़ी किहनू कहिंदे आ इस टाइम ते इलैक्शन होनी चाहीदी है, वह होनी चाहीदी है साडा मोर्चा जितना। जे असी मोर्चा जितते हैं, साडे पंजाब दी अणक जितते हैं, तो असी जिंदगी दे विच सब कुछ जित लैंदे हैं। बट राइट नाओ सिर्फ नवजोत सिंह सिद्धू जी ने पार्टी ज्वाइन कर ली, नवजोत सिंह सिद्धू जी ने यह कर दिता, सिर्फ ये टॉक हो रही है। तुहानू लोकां नूं ये गल क्यों नहीं समझ लगती, ये उही नवजोत सिंह सिद्धू है जिहड़े पहलो बीजेपी दे विच सीगे, जिन्हां ने बीजेपी का स्टार कैंपेन किया सीगा, जिन्हां ने राहुल गांधी नूं पप्पू किया सीगा, जिन्हां ने मनमोहन सिंह वर्गे रिस्पेक्टेड प्राइम मिनिस्टर नूं किया सीगा ही इज अ पपेट ऑफ सोनिया गांधी। सो ही द वन हु इज अगेन कमिंग इन द कांग्रेस और मे बी कमिंग इन अ कांग्रेस और बीजेपी और आम आदमी पार्टी, हु हैज आई डोंट नो why the all people are talking about this person and everybody and nobody is talking about kisan morcha and tomorrow people sade jehde kisan aa sade jehde bhra aa apne naam likhaun di listan bana rahe ne is time de utte ki assi qurbaniyan de nahi ready aa sade bhraavan de utte chandigarh de vich police kam se kam kinu kehnde parche de utte parcha pa rahi hai sade bhraavan nu chukya ja reha utto kiran khe tweet karke keh rahi hai ਕਿ ਨਹੀਂ ਜੀ ਸਾਡੇ ਭਰਾਵਾਂ ਨੇ ਪੱਥਰ ਮਾਰੇ ਸੀਗੇ ਉਸ ਦਿਨ, ਉਦਣ ਵੀ ਉਹਨਾਂ ਨੂੰ ਰਾਤ ਨੂੰ ਚੁੱਕ ਲਿੱਤਾ ਗਿਆ। ਪੁਲਿਸ ਸਾਨੂੰ ਕੰਟੀਨਿਊਸਲੀ ਹਰਾਸ ਕਰ ਰਹੀ ਹੈ ਕਿਸਾਨਾਂ ਨੂੰ, ਭਾਵੇਂ ਉਹ ਚੰਡੀਗੜ੍ਹ ਪੁਲਿਸ ਹੋਵੇ, ਭਾਵੇਂ ਉਹ ਕਿਤੇ ਵੀ ਹਰਿਆਣਾ ਦੇ ਵਿੱਚ ਪਰਚੇ ਪੈ ਰਹੇ ਹੋਣ, ਸਾਡੇ ਕਿਸਾਨ ਭੁੱਖ ਹੜਤਾਲ ਦੇ ਉੱਤੇ ਹਰਿਆਣਾ ਸਿਰਸਾ ਦੇ ਵਿੱਚ ਵੀ ਬੈਠੇ ਆ, ਪਤਾ ਨਹੀਂ ਤੁਹਾਡੇ ਲੋਕਾਂ ਨੂੰ ਹਜੇ ਵੀ ਸ਼ਰਮ ਨਹੀਂ ਆਉਂਦੀ ਕਿ ਤੁਸੀਂ ਇਹ ਪੋਲੀਟੀਸ਼ੀਅਨਸ ਨੂੰ ਸਪੋਰਟ ਕਰੋ। ਤੁਹਾਡੇ ਲੋਕਾਂ ਦੇ ਜਿਹੜੇ ਪਿੰਡਾਂ ਦੇ ਸਰਪੰਚਾਂ ਨੂੰ ਮੈਂ ਤਾਂ ਕਹਿੰਦੀ ਹਾਂ ਬਾਈਕਾਟ ਕਰਨਾ ਚਾਹੀਦਾ ਆ, ਜਿਹੜੇ ਇਸ ਟਾਈਮ ਦੇ ਉੱਤੇ ਜਸ਼ਨ ਮਨਾ ਰਹੇ ਨੇ, ਜਿਹੜੇ ਇਸ ਟਾਈਮ ਦੇ ਉੱਤੇ ਭੰਗੜੇ ਪਾ ਰਹੇ ਨੇ, ਕਦੀ ਸਿੱਧੂ ਦੀ ਜੁਆਇਨਿੰਗ ਦੇ ਉੱਤੇ, ਜੇ ਤੁਹਾਨੂੰ ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਤੁਸੀਂ ਆਪਣੇ ਆਪ ਦੇ ਵਿੱਚ ਇੰਨੇ ਜ਼ਿਆਦਾ ਕਨਫਿਊਜ਼ ਹੋ, ਤੁਹਾਨੂੰ ਇਹ ਲੱਗਦਾ ਸੀਗਾ। ਮੈਂ ਸਭ ਤੋਂ ਪਹਿਲਾਂ ਇਹ ਕੁਐਸਚਨ ਕਰਨਾ ਚਾਹੁੰਦੀ ਹਾਂ ਉਸ MLAs ਤੋਂ ਕਿ ਜਿਹੜੇ ਖਾਸ ਕਰਕੇ ਮੈਂ ਮਾਝੇ ਨੂੰ ਬਿਲੋਂਗ ਕਰਦੀ ਹਾਂ, ਜਿਨ੍ਹਾਂ ਨੇ ਮਾਈਨਿੰਗ ਦੇ ਵਿੱਚ ਇੰਨੀ ਜ਼ਿਆਦਾ ਲੁੱਟ ਪਾ ਲਈ, ਜਿਨ੍ਹਾਂ ਨੇ ਸ਼ਰਾਬਾਂ ਦੇ ਖੇਤਰਾਂ ਦੇ ਵਿੱਚ ਠੇਕੇ ਇੰਨੇ ਖੋਲ ਕੇ ਲੋਕਾਂ ਦੇ ਵਿੱਚ ਲੋਕਾਂ ਨੂੰ ਇੰਨਾ ਲੁੱਟਿਆ, ਅੱਜ ਉਹ ਖੁਸ਼ੀਆਂ ਮਨਾ ਰਹੇ ਨੇ ਇਸ ਗੱਲ ਦੇ ਉੱਤੇ ਕਿ ਹਾਂ ਵੀ ਉੱਤੋਂ ਹਾਈ ਕਮਾਂਡ ਨੇ ਕਰ ਦਿੱਤਾ ਅਤੇ ਇਹ ਕਹਿ ਦਿੱਤਾ। ਮੈਂ ਐਟਲੀਸਟ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਜਿਹੜੇ ਤੁਸੀਂ 4 ਸਾਲ ਰਾਜ ਕੀਤੇ ਹੈ, ਉਦੋਂ ਕੈਪਟਨ ਸਰਕਾਰ ਸਹੀ ਸੀਗੀ, ਉਦੋਂ ਕਾਂਗਰਸ ਸਹੀ ਸੀਗੀ, ਅੱਜ ਗਲਤ ਹੋ ਗਈ, ਇਹਦਾ ਮਤਲਬ ਤੁਸੀਂ ਆਪਣੇ ਵਿੱਚ ਹੀ ਕਨਫਿਊਜ਼ ਹੋ ਕੀ ਸਹੀ ਹੈ ਕੀ ਗਲਤ ਆ। ਮਤਲਬ ਆਪਾਂ ਲੋਕਾਂ ਨੂੰ, ਇਹਨਾਂ ਲੋਕਾਂ ਨੂੰ ਕੁਐਸਚਨ ਕਰਨਾ ਚਾਹੀਦਾ ਆ, ਆਪਾਂ ਆਮ ਲੋਕਾਂ ਨੂੰ ਇਹਨਾਂ ਲੋਕਾਂ ਨੂੰ ਕੁਐਸਚਨ ਕਰਨਾ ਚਾਹੀਦਾ। ਔਰ ਮੈਂ ਉਵੇਂ ਵੀ ਇੱਕ ਗੱਲ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਇਹਨਾਂ ਲੋਕਾਂ ਨੂੰ ਇਸ ਟਾਈਮ ਦੇ ਉੱਤੇ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ।
ਪਿੰਡਾਂ ਦੇ ਵਿੱਚ ਇਹਨਾਂ ਨੂੰ ਐਂਟਰੀ ਨਹੀਂ ਦਿੱਤੀ ਜਾ ਰਹੀ ਹੈ। ਸਰਪੰਚ ਭੰਗੜੇ ਪਾ ਰਹੇ ਨੇ, ਸਰਪੰਚਾਂ ਦਾ ਵੀ ਉਸ ਲੈਵਲ ਦੇ ਉੱਤੇ ਆਧਾਰ ਖਤਮ ਕਰਨਾ ਚਾਹੀਦਾ, ਉਹਨਾਂ ਲੋਕਾਂ ਨੂੰ ਬਾਈਕਾਟ ਕਰਨਾ ਚਾਹੀਦਾ ਆ ਜਿਹੜੇ ਲੋਕੀ ਇਸ ਟਾਈਮ ਦੇ ਉੱਤੇ ਇਹਨਾਂ ਲੋਕਾਂ ਵਾਸਤੇ ਭੰਗੜੇ ਪਾ ਰਹੇ ਨੇ, ਇਹਨਾਂ ਲੋਕਾਂ ਨੂੰ ਇੱਕ ਸੈਂਟਰ ਆਫ ਅਟਰੈਕਸ਼ਨ ਬਣਾ ਰਹੇ ਨੇ। ਮੈਨੂੰ ਲੱਗਦਾ ਹੈ ਇਹ ਫਿਰ RSS ਦੀ ਇੱਕ ਚਾਲ ਹੈ, ਫਿਰ ਤੋਂ ਇੱਕ ਚਾਲ ਹੈ ਕਿ ਹਾਂ ਇਸ ਅੰਦੋਲਨ ਦੇ ਵਿੱਚ ਲੋਕਾਂ ਨੂੰ ਪੋਲੀਟੀਕਲ ਘੁਮਾਇਆ ਜਾਵੇ, ਪੋਲੀਟੀਕਲੀ ਗੁੰਮਰਾਹ ਕੀਤਾ ਜਾਵੇ, ਧਿਆਨ ਲੋਕਾਂ ਦਾ ਭੜਕਾ ਕੇ ਉੱਧਰ ਕੀਤਾ ਜਾਵੇ। ਇੱਧਰ ਅਸੀਂ ਪਾਰਲੀਮੈਂਟ ਦੇ ਵਿੱਚ ਬੈਠੇ ਹੋਏ MPs ਨੂੰ ਕਨਵਿੰਸ ਕਰ ਰਹੇ ਹਾਂ ਕਿ ਸਾਡੇ ਕਿਸਾਨ ਅੰਦੋਲਨ ਬਾਰੇ ਗੱਲ ਕਰੋ, ਅਸੀਂ ਪਾਰਲੀਮੈਂਟ ਮਾਰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਲੋਕੀ ਨਾਮ ਲਿਖਵਾ ਰਹੇ ਨੇ, ਆਪਾਂ ਲੋਕਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਕਿਸਾਨ ਮੋਰਚੇ ਨੂੰ ਮਜ਼ਬੂਤ ਕਰੋ, ਪਿੰਡਾਂ 'ਚੋਂ ਨਿਕਲ ਕੇ ਇੱਥੇ ਆਓ, ਤੁਸੀਂ ਉੱਧਰਲੇ ਬੰਨੇ ਤੋਂ ਤੁਸੀਂ ਇੰਨੇ ਜ਼ਿਆਦਾ ਵੀ ਰਾਈਟ ਨਾਓ ਵੀ ਤੁਸੀਂ ਸਿਰਫ ਪੋਲੀਟਿਕਸ ਸੋਚ ਰਹੇ ਹੋ। ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਸਿੱਧੂ ਸਾਹਿਬ ਕਿ ਤੁਸੀਂ ਕਦੀ ਦੇਖਿਆ ਵੀ ਤੁਸੀਂ ਟਿੱਕਰੀ ਤੋਂ ਨਿਕਲਦੇ ਹੋ, ਤੁਸੀਂ ਕਦੀ ਸੋਚਿਆ ਵੀ ਤੁਸੀਂ ਕੋਈ ਗੁਪਤ ਦਾਨ ਕਰੋ, ਤੁਸੀਂ ਇੱਥੇ ਆ ਕੇ ਲੋਕਾਂ ਨੂੰ ਪੁੱਛ ਲਓ ਵੀ ਉਹਨਾਂ ਦੇ ਟੈਂਟ ਟੁੱਟ ਗਏ, ਉਹਨਾਂ ਦੇ ਹਨੇਰੀ ਦੇ ਵਿੱਚ ਇੰਨਾ ਕੁਛ ਹੋ ਗਿਆ, ਤੁਸੀਂ ਸੋਨੀਆ ਗਾਂਧੀ ਨੂੰ ਮਿਲਣ ਜਾ ਸਕਦੇ ਹੋ ਪੋਲੀਟਿਕਸ ਵਾਸਤੇ, ਤੁਸੀਂ ਇੱਥੇ ਨਹੀਂ ਆ ਸਕਦੇ, ਤੁਸੀਂ ਸਿੰਘੂ ਬਾਰਡਰ ਦੇ ਕਿਸਾਨਾਂ ਬਾਰੇ ਨਹੀਂ ਸੋਚ ਸਕਦੇ। ਰਾਈਟ ਨਾਓ ਦ ਟੋਪਿਕ ਇਜ਼ ਓਨਲੀ ਕਿਸਾਨ ਮੋਰਚਾ, and we have to talk about kisan morcha right now, not even any political party. jadon tak assi aap aaye jit nahi lende apan nu kam se kam guptdan vi te karna chahida, apan nu kam se kam eh nahi vekhna chahida ki 24 ghante apan ehi sochiye sada naam hove kise cheez de utte apan aake itthe support kar sakde ha, tuhanu apni party de pradhan banan di payi hoyi hai, tuhanu apne party de sonia gandhi nu milan di payi hai, tuhanu kisan morche bare nahi tusi gal karan ja sakde sige ki ha assi sansad de vich assi ਪਾਰਲੀਮੈਂਟ ਖਰਾਬ ਦੇ ਵਿੱਚ ਸਾਡੇ ਕਿਸਾਨ ਜਾ ਰਹੇ ਨੇ, ਸਾਡੇ ਕਿਸਾਨ ਲੀਡਰ ਜਾ ਰਹੇ ਨੇ, ਆਪਾਂ ਕਿਸ ਤਰੀਕੇ ਨਾਲ ਉਹਨਾਂ ਨੂੰ ਸਪੋਰਟ ਕਰ ਸਕੀਏ, ਕਿਸ ਤਰੀਕੇ ਨਾਲ ਆਪਾਂ ਉਹਨਾਂ ਨੂੰ ਹੈਲਪ ਕਰ ਸਕੀਏ। ਤੁਸੀਂ ਮੈਨੂੰ ਦੱਸੋ, ਜਦੋਂ ਮੈਂ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਦੇ ਵਿੱਚ ਰੇਲਵੇ ਦੇ ਥੱਲੇ ਜਦੋਂ ਰੇਲਵੇ ਵਾਲਾ ਹੋਇਆ ਸੀਗਾ ਕਾਂਡ, ਉਦੋਂ ਕਿੰਨੇ ਲੋਕੀ ਮਰ ਗਏ ਸੀਗੇ, ਤੁਸੀਂ ਕਿਆ ਕਮਿਟ ਕੀਤਾ ਸੀਗਾ ਤੁਸੀਂ ਉਹਨਾਂ ਫੈਮਿਲੀਜ਼ ਨੂੰ ਅਡੋਪਟ ਕਰੋਗੇ, ਕਿੰਨਾ ਕੁ ਤੁਸੀਂ ਉੱਥੇ ਜਾ ਕੇ ਪੁੱਛ ਰਹੇ ਹੋ, ਉਹ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਚੀਜ਼ਾਂ ਨੇ, ਦੇ ਆਰ ਸੋ ਮੈਨੀ ਥਿੰਗਸ। ਪੰਜਾਬ ਦੇ ਵਿੱਚ ਬਹੁਤ ਸਾਰੇ ਟੌਪਿਕਸ ਨੇ, ਪੰਜਾਬ ਦੇ ਵਿੱਚ ਪਾਣੀ ਆਉਣ ਵਾਲੇ ਟਾਈਮ ਦੇ ਵਿੱਚ 5 ਸਾਲਾਂ ਦੇ ਵਿੱਚ ਪਾਣੀ ਖਤਮ ਹੋ ਜੂਗਾ ਝੋਨਾ ਬੀਜ ਬੀਜ ਕੇ, ਤੁਸੀਂ ਕਦੀ ਲੋਕਾਂ ਨੂੰ ਐਜੂਕੇਟ ਕੀਤਾ ਇਸ ਚੀਜ਼ ਬਾਰੇ ਜਾ ਕੇ? ਤੁਸੀਂ ਕਦੀ ਕੋਈ ਐਜੂਕੇਟ ਨਹੀਂ ਕੀਤਾ। ਪੰਜਾਬ ਦਾ ਪਾਣੀ 5 ਦਰਿਆਵਾਂ ਦਾ ਇੰਡਸਟਰੀਜ਼ ਨੇ ਗੰਦਾ ਕਰਤਾ, ਤੁਸੀਂ ਕਦੀ ਇਹ ਗੱਲਾਂ ਵਾਸਤੇ ਐਜੂਕੇਟ ਨਹੀਂ ਕੀਤਾ। ਹਰ ਇੱਕ ਤੁਹਾਨੂੰ ਸਿਰਫ ਸਾਰੇ ਤੁਹਾਨੂੰ ਲੋਕਾਂ ਨੂੰ ਸਿਰਫ ਪ੍ਰਧਾਨਗੀ ਦੀ ਪਈ ਹੈ, ਤੁਹਾਨੂੰ ਸਿਰਫ ਲੋਕਾਂ ਨੂੰ ਪੋਲੀਟਿਕਸ ਕਰਨ ਦੀ ਪਈ ਹੈ, ਤੁਹਾਨੂੰ ਲੋਕਾਂ ਨੂੰ ਕਿਸਾਨਾਂ ਦੀ ਦਰਦ ਤਕਲੀਫ ਨਹੀਂ ਹੈਗੀ ਇਸ ਟਾਈਮ ਦੇ ਉੱਤੇ ਕਿ ਤੁਸੀਂ ਆ ਕੇ ਇੱਥੇ ਕਿਸਾਨਾਂ ਦਾ ਦਰਦ ਸਮਝ ਸਕੋ, ਕਿਸਾਨਾਂ ਦੇ ਹੱਕ ਦੀ ਗੱਲ ਕਰ ਸਕੋ। ਇਹ ਉਹ ਟਾਈਮ ਨਹੀਂ ਗਾ ਪ੍ਰਧਾਨਗੀਆਂ ਪਾਉਣ ਦਾ, ਜਾਂ ਤੁਸੀਂ ਕਾਂਗਰਸ ਦੀਆਂ ਗੱਲਾਂ ਕਰਦੇ ਹੋ ਜਾਂ ਕਿਸੇ ਵੀ ਤਰੀਕੇ ਦੀਆਂ ਗੱਲਾਂ ਕਰਦੇ ਹੋ, ਇਹ ਉਹ ਟਾਈਮ ਹੈ ਜਦੋਂ ਸਿਰਫ ਤੁਸੀਂ ਕਿਸਾਨ ਮੋਰਚੇ ਨੂੰ ਸਪੋਰਟ ਕਰੋ, ਕਿਸਾਨ ਮੋਰਚੇ ਬਾਰੇ ਗੱਲ ਕਰੋ, ਜਿਹੜਾ ਕੱਲ ਨੂੰ 22 ਤਰੀਕ ਨੂੰ ਪਹਿਲਾ ਜਥਾ ਪਾਰਲੀਮੈਂਟ ਨੂੰ ਜਾਣਾ ਆ ਉਹਨੂੰ ਸਪੋਰਟ ਕਰੋ, ਉਹਨਾਂ ਲੋਕਾਂ ਦੇ ਗਲਿਆਂ ਦੇ ਵਿੱਚ ਸਰੋਪੇ ਪਾ ਕੇ ਉਹਨਾਂ ਨੂੰ ਭੇਜੋ ਜਿਹੜੇ ਤੁਹਾਡੇ ਵਾਸਤੇ ਲੜ ਰਹੇ ਨੇ। ਉਹ ਭਗਤ ਸਿੰਘ 23 ਸਾਲ ਦਾ ਗੱਭਰੂ ਜਵਾਨ ਧਰਨਾ ਲਾ ਕੇ ਉਹਨੇ ਵੀ ਇਹੀ ਸੋਚਿਆ ਹੋਊਗਾ ਇਹ ਮੇਰਾ ਆਖਰੀ ਧਰਨਾ ਹੈ ਇਹਨਾਂ ਲੋਕਾਂ ਵਾਸਤੇ, ਮੈਂ ਸ਼ਹੀਦ ਹੋ ਜਾਣਾ ਅੰਗਰੇਜ਼ਾਂ ਨੂੰ ਕੱਢ ਕੇ। ਉਹਨੂੰ ਨਹੀਂ ਪਤਾ ਸੀਗਾ ਕਿ ਉਹਦੇ ਸ਼ਹੀਦੀ ਦੇਣ ਤੋਂ ਬਾਅਦ ਵੀ ਲੋਕੀ ਫਿਰ ਵੀ ਇਸੇ ਤਰੀਕੇ ਦੇ ਨਾਲ ਮੋਰਚੇ ਤੇ ਬੈਠੇ ਹੋਣਗੇ, ਇਸੇ ਤਰੀਕੇ ਦੇ ਨਾਲ ਲੜ ਰਹੇ ਹੋਣਗੇ, ਇਸੇ ਤਰੀਕੇ ਦੇ ਨਾਲ ਤੁਸੀਂ ਕਿਸ ਤਰੀਕੇ ਨਾਲ ਕਾਰਪੋਰੇਟ ਸੈਕਟਰ ਲੈ ਕੇ ਆਓਗੇ, ਤੁਹਾਡੇ ਵਰਗੇ ਲੋਕੀ ਜਿਹੜੇ ਬੈਠ ਕੇ ਇਹ ਜੇ ਇੰਨੇ ਸੈਲਫਿਸ਼ ਡਿਸੀਜਨਸ ਲੈਂਦੇ ਨੇ। ਸੋ ਆਈ ਐਮ ਸੋਰੀ ਟੂ ਸੇ, ਬਟ ਰਾਈਟ ਨਾਓ ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਆਪਾਂ ਨੂੰ ਸਿਰਫ ਕਿਸਾਨ ਮੋਰਚੇ ਬਾਰੇ ਸੋਚਣਾ ਚਾਹੀਦਾ ਆ। ਜਿਹੜੇ ਸਾਡੇ ਭਰਾ ਭੈਣ ਜਿੰਨੇ ਵੀ ਪਾਰਲੀਮੈਂਟ ਦੇ ਅੰਦਰ ਸਾਡੇ ਵਾਸਤੇ ਜਾ ਰਹੇ ਨੇ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਆ, ਉਹਨਾਂ ਬਾਰੇ ਗੱਲ ਕਰਨੀ ਚਾਹੀਦੀ ਆ। ਕਿਸਾਨੀ 3 ਬਿੱਲ ਰੱਦ ਕਰਾਉਣ ਵਾਸਤੇ ਪ੍ਰੈਸ਼ਰਾਈਜ਼ ਕਰਨਾ ਚਾਹੀਦਾ ਆ ਗਵਰਨਮੈਂਟ ਨੂੰ, ਬਹੁਤ ਔਖਾ ਆ ਇੱਥੇ ਟਿੱਕਰੀ ਬਾਰਡਰ ਦੇ ਸਿੰਘੂ ਬਾਰਡਰ ਦੇ ਉੱਤੇ ਰਹਿਣਾ, ਪਿੱਛੇ ਮੀਂਹ ਪਿਆ ਆ 2 ਦਿਨ ਤੋਂ ਮੀਂਹ ਪਿਆ ਆ, ਤੰਬੂਆਂ ਦੇ ਵਿੱਚ ਪਾਣੀ ਆ, ਲੋਕਾਂ ਦੇ ਜਿੰਨੇ ਵੀ ਗੱਦੇ ਆ ਪਾਣੀ ਦੇ ਵਿੱਚ ਤੈਰ ਰਹੇ ਨੇ, ਉੱਤੋਂ ਤਰਪਾਲਾਂ ਉੱਡ ਜਾਂਦੀਆਂ ਨੇ। ਇਟਸ ਵੈਰੀ ਈਜ਼ੀ ਟੂ ਸਿਟ ਐਟ ਹੋਮ ਇਨ ਰੂ ਏਸੀ ਦੇ ਕਮਰੇ ਦੇ ਵਿੱਚ ਬਹਿ ਕੇ ਤੁਸੀਂ ਗੱਲਾਂ ਕਰਦੇ ਹੋ, ਇੱਥੇ ਰਹਿ ਕੇ ਵਿਖਾਓ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿਸਾਨ ਕੀ ਹੈ ਔਰ ਕਿਸਾਨਾਂ ਵਾਂਗੂ ਇੱਥੇ ਰਹਿ ਕੇ ਕਿੰਨਾ ਮੁਸ਼ਕਿਲ ਹੈ ਇੱਥੇ ਰਹਿਣਾ, ਇਟਸ ਰੀਅਲੀ ਡਿਫੀਕਲਟ। ਸੋ ਬਸ ਮੈਂ ਇਹ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਕਿਸਾਨਾਂ ਨੂੰ ਸਪੋਰਟ ਕਰੋ ਔਰ ਕਿਸਾਨਾਂ ਦੀਆਂ ਪ੍ਰੋਬਲਮਸ ਨੂੰ ਸੋਰਟ ਆਊਟ ਕਰੋ, 3 ਬਿੱਲਾਂ ਬਾਰੇ ਪਾਰਲੀਮੈਂਟ ਦੇ ਵਿੱਚ ਸਾਰੇ MPs ਨੂੰ ਮਜਬੂਰ ਕਰੋ ਕਿ ਉਹ ਜਾ ਕੇ ਮੁੱਦਾ ਚੁੱਕਣ,
प्राइम मिनिस्टर के सामने ये मुद्दा लेके आन, क्योंकि बीजेपी गवर्नमेंट इज नॉट टेकिंग इट सीरियसली। उन्होंने ये लगता है कि पंजाब स्टेट है, हरियाणा स्टेट है, सानू की लेना देना, यूपी ते असी जितांगे, उन्होंने ये लगता है। बट राइट नाउ जेडे पंजाब दे लोकी, पंजाब दी अणख लेके असी इत्थे बैठे हाँ, साडा इतिहास यही कहिंदा है कि असी कदी हार के वापस नहीं जांदे, ते सानू जित के वापस ही जाना है। राइट नाउ ये सिद्धू दी पॉलिटिक्स जां सिद्धू दी प्रधानगी ये छड़ के पार्लियामेंट 22 तरीक नू किसान तुहाडे जा रहे ने, उहदे बारे गल करो, मोर्चे दी गल करो, 3 बिल रद्द करवाउण दी गल करो। पार्लियामेंट दे अंदर मैसेज किसानी बोर्ड लगने चाहीदे आ, भावें उह किसे भी पार्टी तों बंदा बिलोंग करदा होवे, सारिआं नू इस टाइम दे उत्ते पार्लियामेंट दे विच किसानी मोर्चा, किसान एकता जिंदाबाद, किसान मजदूर एकता जिंदाबाद दे नारे लाउणे चाहीदे आ, ताकि साडे किसानां नू सपोर्ट मिले तुहाडे सारिआं तों। असीं सारिआं ने तुहानू एक एक वोट पा के जिताया आ, ताकि तुसीं साडे मुद्दे पार्लियामेंट दे विच रख सको, ताकि तुसीं साडे मुद्दे असैंबली दे विच रख सको। सो मैं यही कुछ गल्लां कहना चाहुंदी सीगी। और ये जे MLAs इसे तरीके दे नाल इन्हां नू डिप्लोमेसी जिहड़ी आ अपनी फिनिश करनी चाहीदी है, और डिप्लोमेसी नू खत्म करन। ये कोई कपिल दा शो नहीं चल रहा, जां कोई लाफ्टर चैलेंज नहीं चल रहा, ये एक रियल लाइफ पॉलिटिक्स आ, जिथे लोकां दा आधार, जिथे लोकां दी रियल लाइफ चल रही आ, जिथे लोकी मरदे आ असल दे विच। 500 तों उत्ते साडे बापू जी हुणी, साडे भरा शहीद हो चुके आ इस अंदोलन दे विच, होर भी मरन नू रेडी आ, होर भी शहीदियां देन नू रेडी आ, होर भी जेलां च जान नू रेडी आ, क्योंकि अपने लोकां दे हक्कां वास्ते। इस चीज़ नू आपां नू लाइटली नहीं लेना चाहिदा, आपां नू किसान मोर्चे नू सपोर्ट करना चाहिदा आ। ये सिद्धू कांग्रेस ये सारे जिहड़े टॉपिक्स है इन्हां नू साइड ते रख के किसान मोर्चे दी गल करनी चाहिदी आ, 22 तरीक दे जथे बारे गल करनी चाहिदी आ, जिन्नी देर तक पार्लियामेंट चलदी आ उहदे बारे, उहदे विच किसानी मोर्चे नू सपोर्ट करन दी गल करनी चाहिदी आ। किसान एकता जिंदाबाद।